और पता नहीं कितने धरती घोप इन्नी सोहनी घोप दी यार आखी पे साडे को ड्रम जा ओ दारू बैरिया की सास साहे भी गग्गी ते ऊं तां कुछ हो नहीं सकता ते दारू पवा दो टैग करा दो भी गग्गी ते कोई ना वैरियो गग्गी थोड़े ते एक कदम अगे चलता एक फुट अगे रखता कोई चक्कर नहीं 1-0-0 ऐ नहीं हाथ आना ज्यादा गग्गी दे टैग मुझे गग्गी दे इनकाउंटर होगा सीधा हेलो हथरी कार पुलिस वाले अंकल जी हथरी कार हां हां कौन है तू खंडेवादिया बोल रहे जी मैं भी करे लमा खंडेवादिया जी हां इन्हें मीटर चोरी कर लेती जी एक बार हां जी सत श्री अकाल जी सर जी साडे घरे ने जी तुसी जिप्सियां ले ले आ जाओ जी दो तीन जिप्सियां ले आओ जी साडे घर घर दी दारू कोई ताए पाया होया गुड़ पाया होया जी कोल के आउना आउना हां हां दारू दूरू कड़दे हुंदे लुक छिप के कड लिया करो डंड क्यों पाउंदे हुंदे सारे पासे बौला ताया क्यों तेन पता कुछ भी कि ਕਹਿੰਦਾ ਜੀ ਇੱਥੇ ਮੈਂ ਕਹਿੰਦਾ ਗੱਗੀ ਬੋਲਦਾ ਖੰਡੇਬਾਦੀ ਆ ਮੈਂ ਕਹਿੰਦਾ ਐਂ ਕਰਕੇ ਮੇਰੇ ਤੇ ਕਹਿੰਦਾ ਅਟੈਕ ਕਰਾਉਣ ਨੂੰ ਫਿਰਦੇ ਨੇ ਸਾਡੇ ਘਰੇ ਇੰਨੇ ਲੀਟਰ ਦਾਰੂ ਵੀ ਆ ਤਾਇਆ ਕਿਉਂ ਤੂੰ ਮਾੜੀ ਮੋਟੀ ਰੱਬ ਦੇ ਜੋ ਕਰਦਾ ਫਿਰ ਦੇ ਦਿਆ ਕਰਦਾ ਪਊਆ ਦੀ ਹੋ ਨਾਲ ਕੀ ਲੋੜਾ ਕੱਢਣ ਦੀ ਯਾਰ ਠੇਕੇ ਚ ਅੱਗ ਲਾਈ ਨਹੀਂ ਮੁੱਕਦੀ ਜਮੀ ਸੰਦਾ ਬਾਈ ਮੁੰਡਾ ਜੀ ਇਹਦਾ ਕੁਝ ਕਰਦਾ ਹੋਰ ਤਾਂ ਨਹੀਂ ਨਾਂ ਲਿਆ ਕਿਸੇ ਦਾ ਨਾਂ ਨੂੰ ਨਾ ਕਿਸੇ ਦਾ ਨਹੀਂ ਜਮੀ ਕੰਜ ਦਾ ਬੇੜਾ ਹੋਏਗਾ ਮੈਂ ਕਹਿੰਦਾ ਸਾਡੇ ਘਰੇ ਪਈ ਐ ਅੱਛਾ ਕਹਿੰਦਾ ਘਰੇ ਪਈ ਐ ਨਹੀਂ ਦੱਸਿਆ ਕਿੱਥੇ ਪਈ ਐ ਤੂੜੀ ਵਾਲੇ ਚ ਕਹਿੰਦਾ ਤੂੜੀ ਵਾਲੇ ਚ ਕਿਹਨੇ ਪਾਤੀ ਹੋਏ ਜੇ ਪਾਈ ਹੂ ਤੁਸੀਂ ਤਾਂ ਹੀ ਨਾ ਮੈਂ ਤਾਂ ਕਾਣੂ ਪਾਇਆ ਤਾਂ ਨਾ ਤੂੜੀ ਵਾਲੇ ਚ ਕੋਈ ਗੱਤ ਰੱਖਦਾ ਹੈ ਨਾਲੇ ਮੈਂ ਤਾਂ ਆਇਆ ਤੂੜੀ ਵਾਲੇ ਚ ਕਿਉਂ ਰੱਖੂ ਅਗਲਾ ਕੋਈ ਯਾਰ ਵੀ ਐਵੇਂ ਉਹਨੇ ਕਿਤੇ ਗਾਹਾਂ ਗੱਲ ਕਰਦੀ ਨਾ ਤੈਨੂੰ ਪਤਾ ਬੋਲੇ ਦਾ ਕੀ ਤੈਨੂੰ ਕਿਵੇਂ ਕਰ ਲਿਆ ਫੋਨ ਉਹਨੇ ਉਹ ਤਾਇਆ ਤੈਨੂੰ ਮੈਂ ਦੱਸਦਾ ਇਹ ਉਹ ਕਿਹੜਾ ਰੌਕਸੀ ਜੀ ਨਹੀਂ ਲਿਆਦੀ ਬੰਬ ਤੋਂ ਆਪਦੇ ਆੜੀ ਤੋਂ ਉਦੋਂ ਲੜੀ ਜਾਂਦੇ ਸੀ ਉੱਥੇ ਪਏ ਦੇ ਖੜੇ ਉਹ ਕਹਿੰਦਾ ਮੈਂ ਇੱਥੇ ਜਾਣਾ ਕਹਿੰਦਾ ਖਿੱਚ ਕੇ ਲੈਣਾ ਪੁਲਿਸ ਵਾਲਿਆਂ ਨੇ ਭਾਈ ਦੋ ਮਾਰੇ ਲਾ ਫੜੇ ਉਹ ਕਹਿੰਦਾ ਵੀ ਹਾਂ ਗੱਗੀ ਖੰਡੇਬਾਦੀਆ ਕਹਿੰਦਾ ਮੇਰੇ ਗੱਗੀ ਦੇ ਮਾਰੇ ਨਾ ਨਾ ਬੰਬ ਦੇ ਗੱਗੀ ਕਹਿੰਦਾ ਮੈਂ ਯਾਰ ਐਂ ਕਹਾਂ ਹਾਂ ਤੂੜ ਵਾਲੇ ਦੇ ਕਹਿੰਦਾ ਮੈਂ ਉਹਦਾ ਆੜੀਆਂ ਐ ਕਿਵੇਂ ਪੁਲਿਸ ਨੇ ਹੱਥ ਲਾਤਾ ਮੈਂ ਕਹਿੰਦਾ ਫਲਾਣਾ ਕਰੂੰ ਧਮਕਾ ਕਰੂੰ ਮੈਂ ਉਹ ਪੁਲਿਸ ਵਾਲੇ ਦਾ ਐਂ ਨੰਬਰ ਆਪਦਾ ਸੇਵ ਕਰਕੇ ਨਾ ਉੱਤੇ ਲਿਖਤਾ 100 ਨੰਬਰ ਪੁਲਿਸ ਵਾਲੇ ਦਾ ਵੀ ਸਮਝ ਲੂ ਵੀ ਜੇ ਪੁਲਿਸ ਵਾਲੇ ਨੂੰ ਬੋਲਦਾ ਅਗਲਾ ਨਾਲੇ ਦਾ ਤੇਰੇ ਪੁੜੇ ਕੱਟੂ ਨਾਲੇ ਉਹਦੇ ਕੁੱਟੂ ਨਾਲੇ ਤੇਰੀ ਚਿੱਟੀ ਦਾ ਨਾੜੀ ਨੂੰ ਫੇਰ ਪੰਗਾ ਛਾਪਾ ਪਾਊ ਤੈਨੂੰ ਟੋਲੀ ਚ ਖਾਲ ਭਿਓ ਕੇ ਉਹਨੂੰ ਤੋਂ ਬੰਨ ਸਮਾਰ ਕੇ ਤੂੜੀ ਵਾਲੇ ਚ ਧਰਤੀ ਕੰਜਰ ਦੇ ਨੇ ਦੇਖੀ ਹੋਣੀ ਐ ਹੋ ਗਿਆ ਉੱਪਰ ਤੂੜੀ ਐ ਹੋ ਗਿਆ ਮੈਨੂੰ ਐ ਹੋ ਗਿਆ ਖੰਡੂ ਦਾਰੂ ਬਣਾਈ ਜਾਂਦਾ ਖਾਲ ਤੂੰ ਕਿਉਂ ਰੱਖੀ ਫਿਰ ਮੈਂ ਖਾਲ ਮੈਨੂੰ ਆਇਆ ਸੀ ਮੈਂ ਬਾਹਰ ਕੁੱਤਾ ਬਿੱਲੀ ਮੂੰਹ ਨਾ ਮਾਰ ਦੇ ਨਾਲੇ ਯਾਰ ਭਾਈ ਟਕਣੀ ਚੀਜ਼ ਜ਼ਰੂਰੀ ਐ ਜਦੋਂ ਅੱਜ ਕੱਲ ਤਾਂ ਆਪਾ ਆਪਦੀ ਚੀਜ਼ ਕੁਝ ਪੈਣ ਨਹੀਂ ਦਿੰਦੇ ਉਹਨਾਂ ਦੀ ਅੱਜ ਕੱਲ ਤਾਂ ਕੋਈ ਅੱਜ ਕੱਲ ਤਾਂ ਕੋਈ 1000 ਰਿਸਕ ਹੀ ਨਹੀਂ ਲੈਂਦਾ 100-150 ਦੀ ਜਗ੍ਹਾ ਠਿੱਕ ਤੋਂ ਫੜ ਲਓ ਦਾਰੂ ਕੱਢਣ ਕੜੇ ਗੱਡਾ ਕਰਿਆਗਾ ਕੀ ਟਕੜਾ ਮਰੇ ਨਾਲੇ ਆਪਣੇ ਕਿਹੜਾ ਕੋਈ ਤਿੱਥ ਤੇ ਆ ਕੰਮ ਨਾ ਕਰਿਆ ਕਰ ਆ ਕੰਮ ਨਾ ਕਰਿਆ ਕਰ ਬਖਤਾ ਏ ਹੋਰ ਇਹ ਹੁਣ ਹੀ ਜਾਣੂ ਭਾਈ ਆਪਦਾ ਇਹ ਉਮਰ ਤੇ ਆ ਭੈਣ ਚੋਂ ਦਾ ਪਟਾ ਚੱਲਦਾ ਰਹੀਦਾ ਕਤਾਰੋ ਰਹੀਦਾ ਮੈਂ ਕਹਿਣਾ ਜਿਉਂ ਨੇ ਬੌਲੇ ਨੇ ਸੱਚਿਓ ਕਿਸੇ ਨੂੰ ਦੱਸਤਾ ਸ਼ੁਕਰ ਮਨਾ ਮੈਂ ਆਪਦਾ ਨੰਬਰ ਦੇ ਆਇਆ ਖਲਤੀ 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 ਮੱਲਾ ਖਲਤੀ ਜਮੀ ਸੰਦਾ ਹੋਏ ਤਾਂ ਹੈ ਆ ਚੱਲ ਕੋਈ ਨਾ ਫਿਰ ਕੋਈ ਨਾ ਕੁਛ ਦੀ ਹਾਏ ਤੋਰੇ ਦਾਰੂ ਕਹਿੰਦੀ ਪੱਕਾ ਕਿਸੇ ਹੋਰ ਦਾ ਨਾ ਉਹ ਤਾਂ ਨਹੀਂ ਲਿਆ ਭਲਾ ਹੋਰ ਦਾ ਨਹੀਂ ਫਿਰ ਤਾਂ ਆ ਜਾ ਫੇਰ ਕਿਉਂ ਡਰੋ ਮੈਂ ਕਹਿੰਦਾ ਕਿਉਂ ਡਰੋ ਚੱਲ ਤੂੰ ਰਸਤਾ ਡਰੋ ਭਾਈ ਆ ਸਮਝ ਲੱਡੂ ਵੰਡੋ ਰਸਤਾ ਪੱਕਾ ਸਮਝ ਤੂੰ ਨਾ ਗੱਲ ਕਰ ਦੂ ਨਾ ਨਾ ਮੈਂ ਤੇਰੀ ਮਾਂ ਨੂੰ ਕਹਿਣਾ ਤੇਰੀ ਮਾਂ ਨੂੰ ਨਾ ਛੜ ਗਿਆ ਖਜ਼ੀਆ
मेरी गल सुन ला, मैं तेनू कहा सी मां मच दा सौदा करिया पिया, मच दा सौदा कर लिया, मैं इहनू नाल लै गया, महा मैं कल्ला कित्थों घड़ीसदा फिरू, एवें संगल तड़ा गई खिच के लै गई, हड गोडा दू तोड़, महा डंडा लैके इहनू पिछे खड़ा दू, है नाले बोलदी सी, महा चल आउंदे होए लवा लिया, सौदा पक्का दी संगले झोली पवाउणा दी। फिर उत्थे जा के मेरे साल ने पाथी पत्ती। की पत्ती? आ सुन ला, छोटी लगती है, दस लीटर लगता नहीं, लियाटा जा देख भी दस लीटर हो के हो, देख के आऊ मैं, हाँ। देख मड़ा नाइस भतीजे का साल कोई ना, तू बह जा पुत्ता, कौड़ लग दी तेन की लगता, मेरी भाई की अख पार खून है, मजू के ब्लड लैन सुने घोड़े तन बकाई दी जट ने छोटी मज देख मजा दल करो यार, मेन कौड़ लगती है थोड़ी जी फैसिलिटी है, झोटियां उमर कि उमर उमर ता चौथे सूए है, लगती ता है नी चौथे सूए वाली, पंजवे हुण दुध रल लैने, गुड्डी भैण दी तेरी, हां ता भैण है मेरी, पीला लंघना पवाया करो ब्रो, दे बीमारी हो जाती है पीले रंग झोटियां, पता थोड़ा जा डाक्टरी जी करी है डंगर की, कोई ना बता कहता देख पुता झोटी तेरी एक नंबर आ, झोटी मंगदा की रेट है, तू ए दस मंगदा सही सही है, जमी जाए 70,000 रुपया, मरू तेरे लपेड़ा कि चार पंज दी आजू, यार मला मेरी सुन गल फिर तू, ना तेरा ना मेरा गल पहेड़ च मका, मगर तेन पैट गया पैट च गल नबेड़ दे, मेरी पैट तेन नगद दे के जाऊ, हथो दे मैं तेरी गल सहमत ताया, मेरी गल सुना, तू परसों आया आया तै 75,000 रुपया रेट लाया, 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 लाया। कहना भी चल 5,000 छड, मैं मेरी गल सुन लै ताया, तेरे नाल घर बनया होया है, नबेड़ दो संगली झोली पाउणा, कुड़ी का संगल पा दो झोली, मेरी भरा हो जे तू अही रेगण नू का तू नाल लेके जाना, हुण जड़ा टूआ छेकिया ना मैं की दसा, हां पता बसरमी दा बरा बोले ही नहीं, फिर सौदा हो गया मैं इसका, अच्छा होया नहीं, होया नहीं, होया नहीं, होया नहीं, होया नहीं, तू मेरी गल सुन ओए, आपा दा
ਆ ਦੇਖ ਲੈ ਇਹਦਾ ਬਹਿ ਜੇ ਬੇੜਾ ਕੰਜਰ ਦਾ ਬਾਰ ਵੀ ਖੁੱਲਾ ਛੱਡ ਗਿਆ ਵੀ ਤੂੰ ਬਾਰ ਦਾ ਭੇੜ ਜਾ ਹੈਂ ਕੋਈ 100 ਕੁੱਤਾ ਬਿੱਲਾ ਬੜੂ ਦੋ ਕਿੱਥੋਂ ਬਵਲਾ ਬੰਨ ਰੱਖਿਆ ਹੈ ਘਰੇ ਓਏ ਸਾਲਾ ਸਾਲਾ ਭਤੀਜੇ ਦਾ ਸਾਲਾ ਉਹ ਪੈਂਦਾ ਦਾ ਪੱਲੀਆਂ ਪੁੱਲੀਆਂ ਸਾਰੀਆਂ ਇਧਰ ਉਧਰ ਕਰਖੀਆਂ ਨੇ ਤਾਂ ਪੈਂਦਾ ਖੰਡਿਆਰ ਖੰਡਿਆਰ ਰੱਖਿਆ ਓਏ ਹੁਣ ਕੀ ਕਰੀਏ ਪਿਆਰਿਆ ਮੈਂ ਤਾਂ ਕਹਿਣਾ ਹੈ ਓਏ ਹਾਂ ਇਹਨੂੰ ਪੈਂਦਾ ਚੱਕ ਸਕੂਟਰ ਪਿੱਛੇ ਰੱਖੋ ਤੇ ਮਾੜਾ ਮੋਟਾ ਦੋੜਾ ਦੜਾ ਪਾ ਕੇ ਸਾਡੇ ਮੇਰੇ ਵਾਲੇ ਆਰੇ ਤੇ ਧਰੇ ਹੋਣੇ ਨਾ ਤੇਰੇ ਯਾਰੇ ਤੇ ਦੁਨੀਆ ਵਾਲੀ ਆਉਂਦੀ ਆ ਨਾ ਦੁਨੀਆ ਨੂੰ ਕੀ ਮੁਸ਼ਕ ਆਉਂਦਾ ਹੈ ਮੈਂ ਤਾਂ ਇਹ ਕਹਿੰਦਾ ਇਹ ਚ ਮਾਰਦਾ ਦੋ ਤੰਗਲੀਆਂ ਸਾਰੀ ਤੂੜੀ ਜੀ ਥੱਲੇ ਢਾਲ ਲੈਂਦੇ ਕਿਹੜਾ ਬਾਰੂ ਹੱਥ ਇੰਨਾ ਪੌੜਾ ਪਹਿਲਾਂ ਵੀ ਰਿਆ ਹੈਗਾ ਭੈਣ ਦਾ ਦਬਾਅ ਨਾ ਪਤਾ ਲੱਗ ਜੇ ਉਹਨੂੰ ਤੂੰ ਇਹਦਾ ਕਰ ਕੋਈ ਜਗਾੜ ਮੈਂ ਜਾ ਕੇ ਉਹਨਾਂ ਦੇ ਕੋਲ ਕੰਜਰ ਦੇ ਕੋਲ ਦੇ ਖਿੱਚ ਕੇ ਆਵਾਂ ਕੰਨ ਉਹਨੂੰ ਕਹਿ ਦੂੰਗਾ ਖਲਤੀ ਦਾਰੂ ਕਾਹਨੂੰ ਦੀ ਸਮਝਾ ਦੂੰ ਉਹਨੂੰ ਕਹਿੰਦਾ ਐਂ ਕਰਦੇ ਆ ਫਿਰ ਉਰਾ ਥਾਰੀ ਤੂੜੀ ਕਰਕੇ ਪੰਡਾ ਪੰਡਾ ਬੰਨ ਕੇ ਉੱਤੇ ਪੰਡਾ ਡੇਗ ਦਿੰਦੇ ਓਏ ਹੈਂ ਕਿਹਦੀਆਂ ਪੰਡਾ ਬੰਨ ਕੇ ਤੂੜੀ ਦੀਆਂ ਤੂੜੀ ਦਿਆ ਕੰਜਰ ਦਾ ਪੰਡਾ ਕਹਿੰਦਾ ਵਿਚਾਲੇ ਮਾ ਨੰਗਾ ਦਾ ਪੈ ਮਾਰਦਾ ਤੰਗਲੀ ਦੀਆਂ ਦੋ ਖੋਦਾਂ ਸਾਰੀ ਤੂੜੀ ਉਹਦੇ ਉੱਪਰ ਆਪਾਂ ਨੂੰ ਤਾਂ ਪਤਾ ਬਾਅਦ ਚ ਨੰਗੀ ਕਰ ਲੈ ਚੱਲ ਹੈ ਕਰ ਲੈ ਹੇ ਮੈਂ ਜਾ ਰਿਹਾ ਬੜਾ ਗੱਗੀ ਕੋਲ ਜਾ ਮੈਂ ਤੂੰ ਕੰਮ ਤੂੰ ਕਰ ਉਹਦਾ ਚੜਦੀ ਹੈ ਤੂੜੀ ਚੜਦੀ ਹੈ ਮੈਨੂੰ ਤਾਂ ਇਹਨੂੰ ਤੂੜੀ ਚੜਦੇ ਮੈਨੂੰ ਨਾੜ ਚੜਦੀ ਹੈ ਨਾੜ ਤਾਂ ਕੀ ਮੈਂ ਤੁਹਾਨੂੰ ਤੰਗਲੀ ਲਿਆਦਾ ਨਾ ਮੈਂ ਮੜਾ ਜਿਹਾ ਜਾਇਆ ਮੈਂ ਮੈਂ ਤਾਂ ਤੂੜੀ ਚੜਦੀ ਆ ਬਾਈ ਮੈਂ ਤਾਂ ਨਾਲਾ ਹੋ ਜਾਂਦਾ ਮੇਰਾ ਮੈਂ ਪੱਲੇ ਜੇ ਚਾੜਨੇ ਨੇ ਕੋਈ ਨਾ ਚਾੜ ਕਿਤੇ ਹੋਰ ਚੰਦ ਚੜਦੇ ਕੋਈ ਬੋਤਲ ਲੈ ਕੇ ਆਉਣਾ ਇੱਕ ਲਾਵਾਂਗੇ ਪਿਗੜੀ ਛਿਗੜੀ ਕਿਹੜੀ ਲੈਗਾ ਓਏ ਕਿਹੜੀ ਲੈ ਕੇ ਆਵਾਂ ਐਂ ਕਰੀ ਫਿਰ ਉਲਡ ਮੋਕਲਾ ਗਰਮੈਸ਼ ਕਰ ਲਿਆ ਫਿਰ ਮੇਰੇ ਲਹੂ ਧਾਰ ਆਉਣ ਲੱਗ ਜਾਂਦਾ ਹੋਰ ਲੈਟਰੀਨ ਜਾਂਦਾ ਜਦੋਂ ਮੈਂ ਹੋਰ ਕੀ ਲੈ ਐਂ ਕਰ ਸੌਂਫੀ ਵਾਲੇ ਮੈਂ ਲੈ ਹੈਂ ਹਾਂ ਐਂ ਕਰੀ ਆਂਡੇ ਨਹੀਂ ਮਿਲਦਾ ਤੁਹਾਡੇ ਉਬਲੇ ਹੋ ਗਏ ਹੇੜੀ ਘਰਾੜ ਤੇ ਜਾਣਾ ਪਊ ਗਰਮੈਸ਼ ਜੀ ਹੋ ਰਿਹਾ ਮੈਂ ਮੈਨੂੰ ਨਾ ਜੜਾ ਜਾ ਠੀਕ ਹੋ ਜੂ ਮੈਂ ਘਰਾੜ ਤੇ ਜਾਣਾ ਪਊ ਚੱਲ ਠੀਕ ਆ ਜੀ ਦਾਲ ਦੂੜੀ ਲਿਆ ਜਾ ਕੰਮ ਵਿੱਚ ਪਾ ਕੇ ਮੈਂ ਮੜਾ ਜਾ ਗੱਗੀ ਕੋਲ ਹਾਂ ਤੰਗਲੀ ਕਿੱਥੇ ਪਈ ਐ ਆ ਖੂੰਜੇ 'ਚ ਲੱਗੀ ਪਈ ਐ ਭੈਣ ਦੀ ਮਰਾ ਯਾ ਮੈਂ ਤਾਂ ਪੱਲੇ ਚਾੜਨੇ ਸੀ ਚੱਲ ਕੋਈ ਨਾ ਕੀ ਓਏ ਓ ਗੱਗੀ ਉਰੇ ਆ ਮੜਾ ਜਾ ਕੀ ਕੌਲੀ ਫਲਾਵਰ ਨਾ ਤੇਰਾ ਦਿਮਾਗ ਠੀਕ ਆ ਭਾਈ ਕਿਉਂ ਦਿਮਾਗ ਤੇਰਾ ਟਿਕਾਣਿਆ ਭਾਈ ਕਿਹਨੂੰ ਫੋਨ ਕਰਿਆ ਤੈਂ ਤੂੰ ਕਿਉਂ ਤੂੰ ਮੇਰੇ ਨਾਲ ਹਾਈਪਰ ਹੋ ਮਾਰ ਕੇ ਸਿਰ ਪਾੜ ਦੂੰ ਤੇਰਾ ਐ ਤੂੰ ਕਿਵੇਂ ਮਾਰੇਗਾ ਉਹਦਾ ਲਾਪ ਰ ਹੈਂਡ ਮੇਰੇ ਤੇ ਲਾਪ ਰ ਲਾ ਤੇਰੀ ਕੀਪਰ ਕੀ ਪ੍ਰੈਸ਼ਰਾਈਜ਼ ਕਰ ਰਿਹਾ ਤੂੰ ਪੁਲਿਸ ਨੂੰ ਫੋਨ ਕਰਦਾ ਤੂੰ ਕਿਹੜਾ ਬਾਬੇ ਤੇਰੇ ਮੈਂ ਰੱਖਸਾ ਕਰਤੀ ਠੀਕ ਹੈ ਨਾ ਤੇਰੀ ਰਾਮ ਪਿਆਰੀ ਕੁੱਟਦੇ ਹਾਂ ਨਾਲੇ ਮੈਨੂੰ ਪਤਾ ਜਿਹੜੇ ਜਿੰਨੇ ਵੀ ਲੋਕ ਹੋ ਤੁਸੀਂ ਸੁਣ ਰਹੇ ਹੋਗੇ ਗੱਗੀ ਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਕਰਦੇ ਹੋ ਆਪਣੇ ਘਰੇ ਦਾਰੂ ਰੱਖ ਦਿੱਤੀ ਕਿਸੇ ਨੇ ਮਾਂ ਦਾ ਮਕਲਾਬਾ ਖੜੀ ਪੋਲ ਪਾ ਦਾਰੂ ਕਿੰਨੇ ਕ ਮਕਲਾਬੇ ਦੇਗਾ ਇੰਨੀ ਵਾਰ ਤਾਂ ਆਪਣੀ ਮਾਂ ਨੇ ਵਿਆਹ ਵੀ ਨਹੀਂ ਕਰਾਇਆ ਜਿੰਨੇ ਮਕਲਾਬੇ ਦੇਗਾ ਤੂੰ ਹੌਲੀ ਬੋਲ ਪਾ ਦਾਰੂ ਕਹਿਣਗੇ ਉਹ ਹੋਰ ਕੀਤੀ ਕੰਜਰ ਕਹਿੰਦਾ ਤੈਨੂੰ ਦਾਰੂ ਆਹ ਕੰਜਰ ਤਾਂ ਦਾਰੂ ਨਹੀਂ ਹੈਗੀ ਪੁੱਤਰ ਹੋਰ ਕੀ ਆ ਉਹ ਤਾਂ ਮੈਂ ਇਸ ਵਾਸਤੇ ਖਾਲ ਰਲਾਈ ਦੀ ਵਿੱਚ ਥੋੜਾ ਬੋਲ ਪਾ ਤਾ ਹੈਲੋ ਕੌਲੀ ਫਲਾਵਰ ਨਾ ਕਰ ਤੂੰ ਇੰਨੀ ਤਾਂ ਹੁੰਦੀ ਨਹੀਂ ਖਾਲਦਾ ਫੋਟੀ ਜੀ ਚਰ ਲਾਉਂਦੇ ਆ ਮੇਰੇ ਨੇ ਨਾਲ ਰਲਾਈ ਦੀ ਸਰਪੰਚ ਕੀ ਮਹਾ ਚਲ ਥੋੜੀ ਜੀ ਖਾਲ ਉਹ ਲੈ ਜਾਣਗੇ ਹੋ ਕੇ ਆਪਣੇ ਮਸਾ ਬੰਦੇ ਨੇ ਮੈਂ ਲਿਆਂਦੀ ਤੀ ਉਹਨਾਂ ਤੋਂ ਪਹਿਲਾਂ ਬਰਾਉਨੀ ਹੋ ਜਾਂਦੀ ਤੇ ਸਾਰੇ ਬਰਾਉਨੀ ਕਰਦੇ ਆਪਣੇ ਫੋਨ ਨੂੰ ਫਿਰਦਾ ਮੈਨੂੰ ਪੁਲਿਸ ਨੂੰ ਚਕਾ ਦੇ ਇਹਨੂੰ ਪੁਲਿਸ ਨੂੰ ਜੈਸੇ ਜੈਸੇ ਕੰਜਰ ਦੇ ਲੱਛਣ ਨੇ ਪੁਲਿਸ ਹੀ ਚੱਕੂਗੀ ਹੋਰ ਕੀ ਹੋਊਗਾ ਤੈਨੂੰ ਕੀ ਹੋਗਾ ਭਾਈ ਜਵਾਨੀ ਚੜੀ ਐ ਇਹਨੂੰ ਬੁੱਢੀ ਉਮਰੇ ਪਤਾ ਲੱਗੂ ਕਰਤੂਤਾਂ ਕਰੀਆਂ ਦਾ ਹਟਦਾ ਹੀ ਨਹੀਂ ਕਰਤੂਤਾਂ ਕਰਨ ਤੋਂ ਕੀ ਕਹਿੰਦਾ ਤੈਨੂੰ ਤਾਂ ਨਹੀਂ ਕੁਛ ਕਹਿਣੇ ਮੈਨੂੰ ਕਹੂਗਾ ਜੁੱਤੀਆਂ ਨਹੀਂ ਖਾਊਗਾ ਮੇਰੇ ਤੋਂ ਮੈਂ ਤੈਨੂੰ ਕੀ ਕਹਦਾ ਭਾਈ ਤੂੰ ਕਹ ਵੀ ਸਿਰ ਸਿਰ ਚੜੀ ਜਾਨੀ ਆ ਮੈਂ ਤਾਂ ਤੈਨੂੰ ਹੀ ਨਹੀਂ ਕੁਛ ਕਿਹਾ ਤੂੰ ਕਾ ਤਾ ਇਸ ਉਮਰ ਚ ਤੂੰ ਕੀ ਗੱਲ ਕੀ ਕਰਤੀ ਤੈਂ ਕਿਹੜੀ ਪਸਮਾ ਖਾਨਾ ਪੈਣ ਦੀ ਗਲੀਚਾ ਦੱਸਦਾ ਸਹੀ ਹੋ ਗਈ ਆ ਕੀ ਕਰਤਾ ਤੇ ਓਏ ਪਤਾ ਨਹੀਂ ਮੈਂ ਤਾਂ ਕੁਛ ਨਹੀਂ ਕਿਹਾ ਇਹਨੂੰ ਹੀ ਸਿਰ ਚੜੀ ਜਾਂਦੀ ਆ ਤਾਂ ਮੈਂ ਤਾਂ ਕਿਸੇ ਦੀ ਗਰਲ ਗੁਰਲ ਤਾਂ ਨਹੀਂ ਜੜੀ ਤੈਂ ਮੈਂ ਤਾਂ ਕਿਸੇ ਨੂੰ ਕੁਛ ਨਹੀਂ ਕਿਹਾ ਮੈਂ ਕੀ ਕਹਦਾ ਪੁੱਤ ਤੇ ਹੋ ਗਿਆ ਬੜੇ 22 ਸਾਲ ਦੇ ਮੁੰਡੇ ਕਰਦੇ ਓ ਭਾਈ ਕੀ ਕਰਤਾ ਮੈਂ ਕਰਕੇ ਦਿੱਤਾ ਮੈਂ ਮੈਨੂੰ ਐ ਤਾਂ ਦੱਸ ਸਿਸਟਰ ਆਈਸ ਹੋ ਬਰਫ ਹੋ ਕੀ ਗੱਲ ਹੋ ਗਈ ਦੱਸ ਮੈਨੂੰ ਮਰਨੇ ਨੂੰ ਤਿਆਰ ਐ ਜਮਾਈ ਸ਼ਰਮ ਨਹੀਂ ਹੈਗੀ ਮੈਂ ਕਰ ਕੀ ਦਿੱਤਾ ਹੈ ਜਾ ਮੇਰੀ ਸਿਸਟਰ ਕਦੇ ਰੌਂਗ ਨਹੀਂ ਹੋ ਸਕਦੀ ਓਏ ਤੂੰ ਮੈਨੂੰ ਪਤਾ ਹੈਡ ਚ ਹੈਡ ਹੈਡ ਚ ਖੇਪ ਵਾਰੇ ਆਊਗਾ ਕੋਈ ਇਹ ਬੇਟਾ ਮੈਂ ਕੀ ਕਹਦਾ ਸਾਨੂੰ ਤੂੰ ਕਾਰ ਪੁਲਿਸ ਨੂੰ ਫੋਨ ਚੁਕਾ ਦੇ ਇਹਨੂੰ ਕਿਉਂ ਚੁਕਾ ਦੇ ਬਈ ਕਿਉਂ ਗੱਲ ਦਾ ਤੁਸੀਂ ਕਾਰ ਪੁਲਿਸ ਵਾਲੇ ਦਾ ਹਲੇ ਰੱਖਣੀ ਆਏਗਾ ਮੈਂ ਤਾਂ ਇਹਨੂੰ ਸਵੇਰ ਦਾ ਫੋਨ ਕਰਿਆਗਾ ਕੁੜੀਏ ਦਾਰੂ ਕਾਣੂ ਉਹ ਮੈਂ ਖਲ ਚ ਥੋੜਾ ਜਿਹਾ ਗੁੜ ਪਾਤਾ ਮੈਂ ਇਸ ਨੂੰ ਮਾ ਚੱਲ ਮੈਂ ਇਸ ਲੈ ਕੇ ਆਉਣੀ ਦੀ ਦੁੱਧ ਭੈਣ ਦੀ ਜਵਾਰ ਖਵਾ ਦਾਂਗੇ ਨਾ ਚਾਰ ਦਾਂਗੇ ਦਾਰੂ ਕੀ ਕਰਨੀ ਆ ਤੂੰ ਗੜਬੜ ਕਰਦਾ ਓਏ ਜਿਹੜੀ ਮੇਰੀ ਸਿਸਟਰ ਕਹਿ ਰਹੀ ਆ ਮੇਰੀ ਸਿਸਟਰ ਕਦੇ ਰੌਂਗ ਨਹੀਂ ਹੋ ਸਕਦੀ ਤੁਹਾਡੇ ਨਾਲ ਕਿਹੜਾ ਮਾਰੇ ਮੱਥਾ ਤੁਹਾਡੇ ਨਾਲ ਕਿਹੜਾ ਮਾਰੇ ਮੱਥਾ ਤੈਨੂੰ ਕੀ ਲੱਗਦਾ ਸਾਡੇ ਦਿਮਾਗ ਨਹੀਂ ਜਿੰਨਾ ਕੁ ਤੇਰਾ ਦਿਮਾਗ ਹੈ ਇੰਨਾ ਕੁ ਤਾਂ ਜੱਟ ਦਾ ਖਰਾਬ ਰਹਿੰਦਾ ਇਹ ਤਾਂ ਸਾਨੂੰ ਬੇਫ
बेवकूफ समझदा हां उही मारदा तैनू पता नहीं भाई की होया ला तू ही तप के दसा ओए गल सुनी मैं ना चौक तो उरे तक किन्ने सेकंड दा रास्ता है किन्ने मिनट दा पता नहीं भाई हैगा 10 किलोमीटर हैगा मेरे 2 घंटे हो गए पुलिस वाले ने फोन करे इनू पता नहीं की करन लगे ओ मेरी गल आ गई थी पुलिस की कहंदे आ गई मेरे नाल कर गई गल मैं उन्होंने दिखा दी कहंदे दारू नहीं हैगी कहंदे केड़े बंदे ने सानू फोन करया दी कहंदे सानू बंदा टकरा महा गलती हो गई मैं तां कहंदे दा भी मेनू बॉडी गार्ड दे दंदे भी कोई किदी जान नु खतरा है तैनू चक्कण नु फिरदे ते कहंदे सानू गलत खबर देती कहंदे असीं तां बंदे नु चक्कांगे ਉਹਨਾਂ ਦੀ ਭੈਣ ਦੀ ਚਿੱਟੂ ਆ ਮੈਂ ਕੀ ਕਹਤਾ ਓਏ ਮੈਂ ਜਾਣਦਾ ਕੋਈ ਨਾ ਤੁਹਾਡੇ ਨਾਲ ਕਿਹੜਾ ਮਾਰੇ ਮੱਥਾ ਮੇਰੇ ਸਾਰੇ ਕਮਲਾ ਟੋਲਾ ਓਏ ਭੈਣੇ ਤੂੰ ਨਾ ਮੇਰੀ ਰਾਖੀ ਰੱਖਿਆ ਕਰ ਮੇਰਾ ਕੋਈ ਪਤਾ ਨਹੀਂ ਮੇਰਾ ਦਹਾਂਤ ਹੋ ਜੇ ਕਦੋਂ ਤੈਨੂੰ ਪਤਾ ਲੋਕ ਮੇਰੇ ਤੇ ਸਾਜ਼ਿਸ਼ਾਂ ਘੜ ਦੇਣਗੇ ਮੈਂ ਕਹਿਣਾ ਹਾਂ ਫਿਰ ਮੈਨੂੰ ਛੱਡ ਦੇਣਾ ਦੇ ਮਾੜੇ ਆ ਤੂੰ ਕਾਣੂ ਮਰੇ ਇਹ ਮਰ ਜੇ ਬਸ ਉਹ ਵੀ ਤੂੰ ਚੰਗਾ ਮੇਰੇ ਤੇ ਧਿਆਨ ਰੱਖਿਆ ਕਰ ਭੈਣੇ ਤੂੰ ਫਿਕਰ ਨਾ ਕਰ ਤੂੰ ਹੀ ਰਿਹਾ ਕਰ ਹਾਂ ਕੋਈ ਨਾ ਦੀ ਭੈਣ ਦੀ ਗਲੀਚਾ ਕੋਈ ਚੱਕਰ ਨਹੀਂ ਜਿਹੜਾ ਵੀ ਹੁਣ ਆਊਗਾ ਘਰੇ ਮੈਂ ਦੇਖੀ ਤੂੰ ਭੈਣੇ ਮੇਰੀ ਚਾਹਣਾ ਤਰੀ ਦੁਪਹਿਰ ਵਾਲੀ मैं दोपहर तो बाद ही आऊंगा बारे जड़ी घड़ी दी है पट्टा गुतना अगी करिए अगी करिए चंगा जागदा ना होया क्योंकि कंप्लीट जिन्ना तो मैनू फ्रस्ट्रेट होके मरवाना चाहते ने बहुत जालम दुनिया है मेरी भ्रूण हत्या करन कहते ने मतलब ਕੱਲਾ ਘਰ ਬਸੂਗਾ ਤੇ ਜੀਜੇ ਦਾ ਵੀ ਘਰ ਉੱਜੜ ਜੂ ਤੇਰੀ ਭੈਣ ਦਾ ਵੀ ਘਰ ਉੱਜੜ ਜੂ ਥੋੜਾ ਸਾਰਾ ਕੀ ਭੈਣ ਦੀ ਸੁਨਾਮੀ ਆਉਣ ਵਾਲੀ ਆ ਗਈ ਘਰ ਉੱਜੜ ਜਾਣਗੇ ਆ ਸੁਨਾਮੀ ਨਹੀਂ ਪਚਾਲ ਆਉਣਗੇ ਕਦੋਂ ਆਉਣਗੇ ਓਏ ਟਾਈਮ ਹੁੰਦੇ ਬੱਸ ਹੋਈ ਕੋਈ ਹੋਰ ਟਾਈਮ ਪਤਾ ਹੋਊਗਾ ਉਹਨਾਂ ਦਾ ਫਿਰ ਮੌਸਮ ਵਿਭਾਗ ਵਾਲੇ ਦੱਸ ਦਿੱਤਾ ਹੁੰਦੇ ਨੇ ਵੀ 9 ਵਜੇ ਭੈਣ ਦੀ ਪਚਾਲ ਆ ਕੋਈ ਬਰੰਨੀ ਕਰੀ ਜਾਂਦਾ ਤੂੰ ਇਹ ਨਹੀਂ ਗੱਲ ਨਹੀਂ ਸਮਝਦਾ ਮੈਂ ਤੈਨੂੰ ਐ ਕਹਿ ਰਿਹਾ ਹੈਗਾ ਤੇਰਾ ਤਾਇਆ ਨਹੀਂ ਹੈਗਾ ਜਿਹੜਾ ਹਾਂ ਮੁਖਤਿਆਰਾ ਕਰੇਵਾ ਪਾਉਣ ਨੂੰ ਫਿਰਦਾ ਉਹ ਫਿਰ ਕੀ ਹੁੰਦਾ ਉਹਦਾ ਐਵੇਂ ਨੇ ਭਰਾਉਂਦਾ ਕਾਪੀ ਤਾਂ ਬਣੀ ਹੋਈ ਆ ਉਹਦੀ ਪ੍ਰਧਾਨ ਸਿਲੰਡਰ ਨਹੀਂ ਕਹਿੰਦੇ ਵੀਰੇ ਮੈਂ ਵਿਆਹ ਕਰਵਾਉਣ ਨੂੰ ਫਿਰਦਾ ਉਹ ਲੈ ਮੈਰਜ ਹੈ ਓਏ ਹੂੰ ਤਾਂ ਵਧੀਆ ਯਾਰ ਖੁਸ਼ੀਆਂ ਆਉਣੀਆਂ ਸਾਡੇ ਘਰੇ ਲੈ ਸਾਲਾ ਪਾਗਲ ਖੁਸ਼ ਹੋਰ ਸਾਲਿਆ ਵਧੀਆ ਵਧੀਆ ਨਹੀਂ ਤੂੰ ਜਾਇਦ ਸੀ ਫੀਲ ਕਰਦਾ ਵੀ ਸਾਡਾ ਕਿਉਂ ਘਰ ਵਸਦਾਗਾ ਤੂੰ ਗੱਗੀ ਦੇ ਜੜਾਂ 'ਚ ਮਹਿਣਾ ਸਾਡਾ ਤੂੰ ਖੁਸ਼ ਨਹੀਂ ਨਾ ਦੇਖਦਾ ਪਰਿਵਾਰ ਦੀ ਫਿਰ ਕੀ ਹੁੰਦਾ ਸਾਲਿਆ ਮੇਰੀ ਤਾਈ ਆਊਗੀ ਵਧੀਆ ਨਜ਼ਾਰੇ ਲਵਾਂਗੇ ਓਏ ਓਏ ਬਾਬੇ ਸ਼ੇਰਬਾਨੀ ਪਾਉ ਓਏ ਭੈਣ ਦੀ ਖੰਡੇਵਾਦੀਆ ਦੇਖੀ ਫਿਰ ਬਰਾਉਨੀ ਕਰਦਾ ਸਾਰਿਆਂ ਦੀ ਮੈਂ ਤੇਰੇ ਕੋਲ ਦਿਮਾਗ ਦਮੁਖ ਨਹੀਂ ਹੈਗਾ ਜਿੰਨਾ ਕਹੇ ਹੁੰਦਾ ਨਾ ਤੇਰਾ ਦਿਮਾਗ ਨਾਰਮਲ ਪੀਪਲ ਇੰਨਾ ਕਦਾ ਜੱਟ ਦਾ ਖਰਾਬ ਰਹਿੰਦਾਗਾ ਮੁਲਾ ਦਾ ਸਾਰਾ ਹੀ ਖਰਾਬ ਆ ਭੈਣ ਦੀ ਗਲੀਚਾ ਤੈਨੂੰ ਕੀ ਕਹਤਾ ਮੈਂ ਓ ਮੈਂ ਤੈਨੂੰ ਐ ਕਹਿ ਰਿਹਾ ਭੈਣ ਦੇ ਖਾਸ ਅੱਖ 'ਚ ਸੱਬੜ ਮਾਰੂ ਮੈਂ ਬਕਵਾਸ ਕਰਦਾਗਾ ਫਿਰ ਵਧੀਆ ਖੁਸ਼ੀਆਂ ਦੇ ਦੇਣਗੇ ਸਾਡੀ ਚਾਚੀ ਆਊਗੀ ਉਹ ਤੁਹਾਨੂੰ ਘਰੋਂ ਕੱਢ ਦੂਗਾ ਤੁਹਾਡਾ ਤਾਇਆ ਭੈਣ ਦੀ ਜਵਾਰ ਪਟਾਏ ਕਿਵੇਂ ਕੱਢੂਗਾ ਐ ਕੱਢ ਕੇ ਦਿਖਾਵੇ ਵਧੀਆ ਨਾਲੇ ਅਸੀਂ ਤਾਂ ਆਪ ਹੀ ਨਿਕਲ ਜਾਾਂਗੇ ਜਦੋਂ ਸਾਰਿਆਂ ਨੇ ਕਿਹਾ ਵੀ ਚੰਗੀ ਗੱਲ ਨਹੀਂ ਹੁੰਦੀ ਜਦੋਂ ਕੋਈ ਕਮਰੇ 'ਚ ਨਵਾਂ ਵਿਆਹ ਜੋੜਾ ਹੁੰਦਾ ਸੀ ਆਪ ਹੀ ਨਿਕਲ ਜਾ ਕਰਾਂਗੇ ਕਮਰੇ 'ਚ ਨਹੀਂ ਜਿਹੜੇ ਘਰੋਂ ਹੀ ਕੱਢੂਗਾ ਪਤਾ ਵਿਆਹ ਕਿਹਦੇ ਨਾਲ ਕਰਵਾਊਗਾ ਕਿਹਦੇ ਨਾਲ ਮਨੋਜ ਗੁਪਤੂ ਨਾਲ ਹਾਂ ਓਏ ਵਧੀਆ ਨਾਲੇ ਤਾਂ ਵਧੀਆ ਸੀ ਦੇਖੀ ਹੋਈ ਹੈਗੀ ਥੋੜੀ ਮੈਂ ਲੱਗੂ ਮੇਰੀ ਰਾਤੀ ਹੋਏ ਤਾਂ ਆਈ ਵਧੀਆ ਲੱਗੂ ਥੋੜਾ ਜਿਹਾ ਮਿੰਟ ਲਾ ਕਿਉਂ ਤੈਨੂੰ ਕਿਹਨੇ ਕਿਹਾ ਬਾਬੇ ਤੂੰ ਸੱਚ ਬਾਬੇ ਹੱਥ ਉੱਤ ਦੇਖ ਤਾ ਤੂੰ ਮੈਨੂੰ ਡਾਕਟਰ ਨੇ ਕਿਹਾ ਜੇ 2-3 ਵਾਰ ਹੋਏ ਤਾਂ ਵਧੀਆ ਯਾਰ ਬਾਬੇ ਤੂੰ ਵਧੀਆ ਪੜਿਆ ਹੋਇਆ ਯਾਰ ਉਹ ਤਾਂ ਫਿਰ ਓਏ ਮੇਰੀ ਗੱਲ ਸੁਣ ਓਏ ਕੀ ਕਰਦਾ ਹੁਣ ਤੂੰ ਖੰਡੇ ਮਨੋਜ ਮੇਰੀ ਚਾਚੀ ਲੱਗੀ ਅੰਗਰੇਜ਼ੀ ਤੂੰ ਲੈ ਤਾਂ ਅੰਗਰੇਜ਼ੀ ਮੇਰਾ ਸਿਰ ਫੜ ਲੈਂਦੀ ਹੈ ਜੀ ਕੋਈ ਨਾ ਕੰਦਾ ਵੀ ਫੜੇਗਾ ਮੈਨੂੰ ਨਾ ਪਈ ਜਾਵੇ ਨਾ ਵੀ ਥੋੜੀ ਮੈਂ ਤੜਕੇ ਕੰਮ ਕਰਨਾ ਹੁੰਦਾ ਉੱਥੇ ਨਹੀਂ ਜਾਂਦਾ ਮੈਥੋਂ ਫਿਰ ਕੋਈ ਨਹੀਂ ਹੋਰਾ ਗੀਤ ਸੁਣਾਵਾਂਗੇ ਤੈਨੂੰ ਇੱਥੇ ਲਾ ਕੇ ਗੀਤ ਵਧੀਆ ਹੈ ਕਲਾਵਾ ਕਿਹਦੇ ਰਹਿ ਗਏ ਹੁਣ ਗੀਤ ਤਾਂ ਪਹਿਲਾਂ ਦੀ ਯਾਰ ਸਪੀਕ ਸੁਣੀ ਜਾਂਦੇ ਅੱਗੇ ਨਾਲੇ ਕੰਮ ਕਰੀ ਜਾਂਦੇ ਹੈ ਪਾਣੀ ਦੇਖ ਅੱਗੇ ਬਸ ਬਹੁਤ ਅੱਗੇ ਜਦੋਂ ਮੈਂ ਕੰਮ ਕਰਦਾ ਹੁੰਦਾ ਸਦੀਕ ਦੇ ਰਿਕਾਰਡ ਭਰਾ ਲਿਆਉਂਦਾ ਮੈਂ
रणजीत कौर आप भी नहीं रही मथों खा के देख ला आपे बनाउने गोभी है मेरी दिलची रह गई तमन्ना जी की होए मैं भी किसे नु कहां भी तेरी भाभी बनाउंदी आ ओए ओ प्यारे चाड़दी आ मां टिब्बे दे पानी मैं देखदा कोई कन्या कमारी देखदा कोई छी हुई ता लै लू जवाखा चले आली मैं नहीं लैंदा वधिया बौड़िया क्यों भैं दा न्याणे कड़ा पालने सौखे ने पले पलाए मिलणगे चुप ओहो रिश्तेदार नहीं आ गई सशिका सशिका जी रिश्तेदार ठीक हो सशिका जीजा जी और ठीक है हां मैं ठीक हूं पहला पहला साड़ियां तू कत फिर दिया जीजा दी पैड दबदी दबदी आ गई है तेरी साड़ी कत्थों लगी है गंजे दा बैया ले अपने दा घर आ जो है तेरा बाणियां दी गुप्ता गुप्ता मनोज गुप्ता बाणियां दा तोपा भरा जी की कहदा कुड़ी है हां जी सच्ची बोल देने है कि तू मनोज गुप्ता नहीं हैगी नहीं मनोज गुप्ता ता मैं हैगी हां जी मेरा असली नाम ता मनप्रीत तिमान है सुखा साडी कुड़िया तमन्ना दी कितने दी कुड़िया साडी है कर दी नहीं और ठीक है साली है जीजा ही तुसी इत्थे किवें मैं अपना यार है मां कहन पानी दे मां ना मां कोई ना मां खुशी होगी कादी होए सत्य का ਕਰਦੀ ਨਿਕਲ ਗਈ ਤਾਂ ਮੱਕੇ ਦੇ ਗੁਪਤਾ ਕਰਦੀ ਰਹਿ ਕੇ ਕਰ ਵੀ ਨਿਕਲ ਗਈ ਸੀ ਪਹਿਲਾਂ ਇਹ ਮੱਕੇਆਲ ਜੀ ਹਾਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਮਾਫੀ ਮੰਗਦੀ ਆ ਕਾਦੀ ਮੈਂ ਉਸ ਦਿਨ ਤੁਹਾਡੇ ਨਾਲ ਇੰਨਾ ਲੜੀ ਕੋਈ ਨਾ ਕਰਤਾ ਮਾਫ ਕਰ ਕਰਤਾ ਮਾਫ ਕਰਤਾ ਕਾਦੀ ਮਾਫੀ ਮੰਗੀ ਜਾਂਦੀ ਆ ਜੀਜੇ ਦੇ ਕਰਕੇ ਮਾਫ ਮਨਪ੍ਰੀਤ ਜੀ ਪਤਾ ਕੀ ਹੈ ਮੱਕੇਆਲ ਜੀ ਮਨਪ੍ਰੀਤ ਹੋਰ ਆਇਓ ਕਰੇ ਮੰਗੀਦਾ ਕਹਿੰਦੇ ਨੇ ਮਨਪ੍ਰੀਤ ਹਾਂ ਜੀ ਹਾਂ ਬੋਲਾ मतलब कि जड़ी वो वीडियो नहीं सी वायरल हुई अपनी वो पुष्पिंदर ने कीती सी जी मैंने पता नहीं सी हां जी हां जी कोई ना सॉरी है ना ते जीजा ही तुसी इत्थे किवें मैं आ गया मेनू पता थी मैं साड़ी आऊ मैं यार तेरी साड़ी आ मनप्रीत तमान ये तो पहला जब काम कम उथे कर दी थी अपना मैं दस दे ओ खर्चा दस तू मनप्रीत तू दा मनप्रीत ओए ओ कर दी थी चुप कर जो प्लीज मेरी इत्थे इज्जत बनी हुई है चुप कर देखो गुस्से ना होवो मैं ए थोड़ी क्या हैगा ए गल है सारियां सारियां ने काम कर तू जीजू मेरा नाम उरे मनोज गुप्ता हैगा रोई जावे तुसी समझ क्यों नहीं रहे हैगे बोल दी भाई अब जीजू तुसी गुस्से हो ना मेरे नाल बोल ला तू ना बोल हां
ਮੇਰਾ ਨਾਮ ਮਨਪ੍ਰੀਤ ਤਿਵਾਨ ਹੈ ਜੀ। ਤੇ ਮੈਂ ਤਾਂ ਮਤਲਬ ਕਿ ਮੈਂ ਕਿਵੇਂ ਦੱਸਾਂ ਹੁਣ ਤੁਹਾਨੂੰ, ਦੱਸ ਦੇ ਜੇ ਮੈਂ ਜੀ ਕਰਦਾ ਤੇਰਾ ਪਿੱਛੇ। ਐਕਚੁਅਲੀ ਮੇਰੀ ਲਵ ਮੈਰਿਜ, ਗਾਲ ਕੱਢਦੇ ਮੇਰੇ ਸਲੇ ਨੂੰ ਆਪਣਾ ਯਾਰ ਆ, ਕੱਢ ਦੇਗਾ ਕੋਈ ਫੜ ਜਾ ਮਨਪ੍ਰੀਤ, ਕੱਢ ਤੇਰੀ ਭੈਣ ਉੱਥੇ ਨਹੀਂ ਛੱਡੂ, ਕੱਢ ਲੈ ਪਿਆਰੇ, ਕੱਢ ਗਾਲ ਪਿਆਰੇ, ਖੜ ਜਾ ਗਾਲ ਕੱਢ ਦੂੰ, ਗਾਲ ਗਾਲ ਤੇਰੀ ਭੈਣ ਉੱਥੇ ਕੱਢ ਦੂੰ, ਤੇਰੀ ਭੈਣ ਨੂੰ ਅੱਜ ਨਹੀਂ ਤਲਾਕ ਦੇਊਂਗਾ। ਕਿਉਂ ਤਲਾਕ ਦੇਊਂਗੇ, ਮੈਂ ਕਿਹੜੀ ਗਾਲ ਕੱਢੀ ਆ, ਆਰੇ ਚ ਦੇ ਦੂੰ ਸਾਰੇ ਟੱਬਰ ਨੂੰ। ਬਵਾਣੀਆਂ ਦੇ ਘਰੇ ਹੋਇਆ ਜੀ, ਸਹੀ ਰਹੋ, ਚੰਗਾ ਫਿਰ, ਚੰਗਾ ਜੀ, ਚੰਗੀ, ਸਤਿ ਸ਼੍ਰੀ ਅਕਾਲ, ਚੰਗਾ ਸਾੜੀਆਂ ਛੱਡ ਗਿਆ ਮਾਂ ਲੱਗ ਗਿਆ ਤੂੰ ਪਿਆਰੀ। ਹਾਂ ਬਹੁਤ ਪਿਆਰੀ ਲੱਗਦੀ ਆ ਮੈਨੂੰ ਓਏ, ਭਾਏ ਦਾ ਪੂਰੀ ਦੱਸੀ ਆ ਨਾ ਤੈਨੂੰ, ਚੌਂਸੀ ਵਰਗੀ ਪਈ ਆ ਤਾਂ ਮਨਪ੍ਰੀਤ, ਮਨਪ੍ਰੀਤ ਉਹ ਜਦੋਂ ਇਹ ਪਿਆਰਾ, ਤੂੰ ਕੀ ਫੱਟੀਆਂ ਜਾਂ ਬਣਾਈਆਂ ਨਾ, ਇਹ ਮਨਪ੍ਰੀਤ ਇਹ ਤਾਂ ਮੈਂ ਬਣਾ ਕੇ ਦੇ ਦੂੰ, ਪਿੱਛੇ ਲੱਗਦੀ ਆ ਜੀ, ਹੈ ਟੋਟੇ ਡੂੜ ਲੱਗਣਗੇ ਰੱਖਣ ਦੇ, ਇਹ ਤਾਂ ਮੈਂ ਬਣਾ ਕੇ, ਤੂੰ ਕਿੱਥੇ ਲਾਉਣਾ, ਮੈਂ ਟੈਂਕੀ ਤੇ ਲਾਉਣੀ ਆ, ਹੈ ਚਿੜੀ ਉੱਡਕਾ ਤੇ ਲਿਖਦੀ ਕੀ ਲਿਖਦਾ, ਮਨਪ੍ਰੀਤ ਮੁਖਤਿਆਰ ਦੀ ਤੋਪਾ ਭਰਾਉਣ ਨੂੰ ਫਿਰਦੇ, ਤੋਪਾ ਭਰਾਉਣ ਨੂੰ ਨਾ ਪਾਉਂ ਓਏ ਮੁਖਤਿਆਰੇ, ਆ ਤੇਨ ਦੀ ਤੜਗੀ ਤੈਨੂੰ ਮੁਖਤਿਆਰਾ ਕਹਿਦਾ, ਮੈਂ ਘੁੱਟ ਹੋਰ ਲਾ ਲਾਂ, ਹੈ ਇਹਦੇ ਨਾਲ ਤਾਂ ਇੱਕ ਨੰਬਰ ਆਉਂ ਮੇਰੀ ਸਾਜੀ, ਕਹਿਣ ਨੂੰ ਕੀ ਕਹਿਣਾ, ਆਰੇ ਚੁੰਗਲ ਆ ਗਈ ਸੀ ਮੇਰੇ ਤਾਂ, ਮੇਰੇ ਤਾਂ ਹੋਰ ਪਾਸੇ ਧਿਆਨ ਵੱਗ ਗਿਆ ਸੀ, ਹੋਰ ਮੈਂ ਸੱਟ ਖਾ ਲਈ ਸੀ, ਭਾਵੇਂ ਮਸ਼ੀਨ ਵਾਲਾ ਤੇਲ ਆ ਨੌ ਜਾ ਤਾਂ ਮੈਂ ਲਈ, ਦੇਖਣ ਗਏ ਜੀ ਕੋਲ ਮਿਲੀ ਨੀ ਚੋਬਰ ਤਾਂ ਪਈ ਸਰਪੰਚ ਦੀ ਮਾਂ, ਹਾਂ ਟਰਾਲੀ ਭਰ ਲਿਓ ਗੋ ਦੀ, ਮੈਂ ਕਰੇ ਗੱਲੀ ਆ, ਸੌਖਾ ਤੇਰੀ ਸਿਰ ਤੇ ਹੱਥ ਰੱਖ, ਹਾਂ ਬਸ ਠੀਕ ਆ, ਕੱਲੀ ਆ ਫਿਰ ਤਾਂ ਚੱਲੀਏ, ਨਹੀਂ ਗੱਲ ਗਲਾਈ ਨੂੰ ਕੁਝ ਹੋਣੀ ਇੱਕੀ ਹੋ ਗਈ ਸਾਹਮਣੇ, ਮੈਂ ਲੱਗ ਕੇ ਰਹਿੰਦਾ ਫਿਰ ਮਰਾ ਗਿਆ, ਆਪਾਂ ਕਿਆ ਨਹੀਂ ਲੈਣਾ ਕਿਸੇ ਤੋਂ, ਕਿਸੇ ਦੀ ਜਨਾਨੀ, ਕਿਸੇ ਦਾ ਬੰਦਾ, ਮੈਂ ਕਿਉਂ ਟੰਗਾ ਡਾਵਾਂ ਵਿੱਚ ਸਾਂਭ ਲੇਗਾ, ਮਾਮਾ ਤਿਆਰੀ ਰੱਖਿਓ ਬਸ ਤੁਸੀਂ, ਹੈ ਹਾਂ ਹਾਂ ਚੱਲ ਠੀਕ ਹੈ ਫਿਰ ਮੈਂ, ਹਾਂ ਚੰਗਾ, ਹਾਂ ਹਾਂ ਠੀਕ ਆ, ਓਕੇ ਮੈਂ ਚੱਲ ਮਾਮੇ ਨੂੰ ਵੀ ਕਰਤਾ ਫੋਨ ਯਾਰ, ਮੰਮੀ ਸਿੰਮੂ ਓਏ ਉਰੇ ਆ, ਉਹ ਵੀ ਕਹਿਦਾ ਹੁਣ ਲੱਗਦੇ ਹੱਥ, ਮੰਮੀ ਹਜੇ ਤੱਕ ਨਹੀਂ ਆਈ ਯਾਰ, ਉਹਨੂੰ ਪਤਾ ਸੀ ਵੀ ਉੱਥੇ ਡੂਢ ਘੰਟਾ ਲਵਾ ਦੂੰ, ਤਾਂ ਹੀ ਮੈਂ ਜਾਂਦਾ ਨਹੀਂ ਡੇਰੇ ਨਾਲ, ਹਾਂ ਕਿਵੇਂ ਸਿੰਮੂ ਓਏ, ਵਧੀਆ ਬਾਈ, ਹੋਰ ਕਹਿਮ ਵਧੀਆ, ਕਿੱਧਰ ਫਿਰੀ ਜਾਂਦਾ ਤੂੰ, ਮੈਂ ਤਾਂ ਗੱਗੀ ਕੋਲੇ ਜਾ ਕੇ ਆਇਆ ਸੀਗਾ, ਆਹ ਗੱਗੀ ਦਲਬੀਰੇ ਗਿਆਲੇ ਲਵੇ, ਆਹੋ ਉਹ ਲਵੇ ਨਾ ਜਾਇਆ ਕਰ ਓਏ, ਉਹ ਲੱਥ ਪਤਾ ਕਿੰਨਾ, ਉਹਦਾ ਕਿਤਾਬਾਂ ਕਰਾ ਦੂ ਕਿਸੇ ਦਿਨ ਤੇਰਾ ਵੀ ਨਾਲ ਨਾ ਫਿਰਿਆ ਕਰ, ਉਹਦੇ ਬੌਲਾ ਤਾਂ ਹੈਗਾ ਉਹ, ਮੈਂ ਤਾਂ ਕੰਮ ਜਾ ਗਿਆ ਸੀ ਉਹਦੇ ਕੋਲੇ, ਤੈਨੂੰ ਦੱਸ ਉਹਦੇ ਤੱਕ ਕੀ ਕੰਮ ਪੈ ਗਿਆ, ਹੈਗਾ ਸੀਗਾ ਕੰਮ, ਬਾਲਾ ਨਾ ਜਾਇਆ ਕਰ ਉਹਦੇ ਲਵੇ, ਇੰਨਾ ਤਾਂ ਤੂੰ ਦੇਖੀ ਚੱਲ ਠਾਣਾ ਚੜ ਕੇ ਆਈ ਲੈ, ਇਹਦਾ ਤਾਏ ਦੇ ਪੁੜੇ ਕਟਾਊ ਕਿਸੇ ਦਿਨ, ਉਹ ਤਾਂ ਕੁੱਟਣੇ ਵੀ ਚਾਹੀਦੇ ਨੇ ਬਾਈ, ਉਹ ਤਾਂ ਲੱਛਣ ਹੀ ਮਾੜੇ ਨੇ, ਉਹ ਲੱਛਣ ਉਹਦੇ ਤਾਂ ਮੈਨੂੰ ਪਤਾ ਨਹੀਂ, ਇਹਦੇ ਬਾਲੇ ਮਾੜੇ ਨੇ ਸਾਲਾ, ਬੋਲ ਪੜਾ ਕੇ ਬਹੁਤ ਹੈ ਤਾਂ, ਇਹ ਨਹੀਂ ਪਤਾ ਕੀ ਪੱਕਦੇ, ਚੱਲ ਇਹ ਗੱਲਾਂ ਛੱਡ ਤੂੰ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀਗਾ
ਮਾਂ ਦੂਆ ਦੇ ਕੱਪੜੇ ਕੁੱਪੜੇ ਜਿਹਾ ਹੁਣ ਸਮਾਲਾ ਵਿਆਹ ਆ ਰਿਹਾ ਆਪਣੇ ਘਰੇ ਹੈ ਕਿਹਦਾ ਵਿਆਹ ਰਿਹਾ ਆਪਣੇ ਵਾਲੇ ਲੱਥ ਦਾ ਤੁਹਾਡੇ ਲੱਥ ਦਾ ਹਾਂ ਉਹਦਾ ਬਸ ਤੂੰ ਰਿਸ਼ਤਾ ਪੱਕਾ ਹੀ ਸਮਝ ਹਾਂ ਹੈਗੀ ਅਸੀਂ ਮੰਨ ਲਿਆ ਵੀ ਹਾਂ ਹੋਊਗੀ ਕੁੜੀ ਵਾਲੇ ਕੁੜੀ ਦੇਖ ਰਿਹਾ ਤੁਸੀਂ ਯਾਰ ਉਹ ਆਇਆ ਸੀਗਾ ਯਾਰ ਆਪਣਾ ਉਹ ਨਹੀਂ ਹੈਗਾ ਜਾਣਦਾ ਹੈਗਾ ਤੂੰ ਪਿਆਰਾ ਵਿਚੋਲਾ ਹਾਂ ਹਾਂ ਉਹ ਆਇਆ ਸੀਗਾ ਉਹ ਦੇਖ ਕੇ ਗਿਆ ਉਹ ਕਹਿੰਦਾ ਬਸ ਪੱਕਾ ਹੀ ਸਮਝੋ ਕਹਿੰਦਾ ਤਿਆਰੀਆਂ ਖਿੱਚ ਲਓ ਉਹ ਤਾਂ ਉਹਦੇ ਨਾਲ ਫਿਰਦਾ ਸੀ ਮੁਖਤਾ ਦੇ ਨਾਲ ਫਿਰਦਾ ਸੀਗਾ ਹਾਂ ਹਾਂ ਕੱਲ੍ਹ ਹੀ ਆਏ ਦੀ ਹਾਂ ਮਾਰ ਕੇ ਗਏ ਦੀ ਜਿਹੜਾ ਤੇਰੇ ਕੋਲ ਆਏ ਸੀ ਉਹ ਹਾਂ ਆਪਣੇ ਘਰੇ ਆਏ ਦੀ ਦੇਖ ਕੇ ਤੁਹਾਡੇ ਲੱਤ ਵਾਸਤੇ ਰਿਸ਼ਤਾ ਦੇਖਦੇ ਫਿਰਦੇ ਨੇ ਮੈਂ ਤੈਨੂੰ ਤਾਂ ਕਹਿਣਾ ਫਿਰ ਤੇਰੇ ਗੱਡੇ ਸਟੋਰ 'ਚੋਂ ਵੀ ਨਹੀਂ ਕੱਪੜੇ ਮਿਲਦੇ ਹੁੰਦੇ ਪਹਿਲੀ ਸਮਾਲਾ ਮੈਨੂੰ ਤਾਂ ਫਿਰ ਲਾਸਟਿਕ ਵਾਲੇ ਹੀ ਮਿਲਣਗੇ ਪੈਂਟ ਕੋਟ ਜਾਂ ਹੋਣੀ ਸਮਾਲਾ ਆਪਦਾ ਚਲ ਉਹ ਤਾਂ ਲੈ ਆਵਾਂਗੇ ਆ ਜੀ ਫਿਰ ਠੀਕ ਹੈ ਤੁਹਾਡੇ ਲੱਤ ਵਾਸਤੇ ਦੇਖਦੇ ਨੇ ਹਾਂ ਆਪਣੇ ਵਾਲੇ ਲੱਥ ਬਾਅਦ ਹੋਰ ਮੈਂ ਕਰਾਊਂ ਯਾਰ ਦੂਜਾ ਚੰਗਾ ਨਾਲੇ ਉਹਨੂੰ ਕਹਿ ਦੀ ਮਾਸੀ ਨੂੰ ਠੀਕ ਹੈ ਕਦੇ ਆ ਕੇ ਕਾਰਡ ਦੇਈ ਮੈਂ ਨਹੀਂ ਕਹਿ ਕੇ ਆਉਂਦਾ ਉਹ ਘਰੇ ਤਾਂ ਆਉਂਗੀ ਕਾਰਡ ਦੇ ਜਾਣਾ ਮੜਾ ਜਿਹਾ ਕੰਮ ਯਾਦ ਆ ਗਿਆ ਚੱਲ ਠੀਕ ਹੈ ਸਮਾਲ ਹੀ ਕੱਪੜੇ ਕੁੱਪੜੇ ਚੰਗਾ40 साल दी उम्र होगी पर जेड़ा तुसी प्यारा कहता ओ प्यारे वरगा प्यार ही नहीं किया अज तक किसी ने किसी ने कह रही कोई टक्करी नहीं तैनू बस टक्करी लदा ओ मंजा ही आपा गल बात करदे जी ओ ता फिर तू जह जाए जग ते जह जाना है जी ने तैनू प्यारा नहीं कहा जग ते तक क्यों नहीं है जी प्यारे ने ਇੰਨੀਆਂ ਤਾਂ ਘੋੜੀਆਂ ਕਿਸੇ ਨੇ ਵੇਚੀ ਨਹੀਂ ਹੋਣੀਆਂ ਜਿੰਨੇ ਪਿਆਰ ਨੇ ਘੋੜੀਆਂ ਚੜਾਤੇ ਜੀ ਮੈਂ ਤਾਂ ਚੜਿਆ ਸੀਗਾ ਜੀ ਫੇਰ ਘੋੜੀ ਉਹ ਮਾੜੀ ਨਿਕਲ ਗਈ ਜੀ ਜਦੋਂ ਫਿਰ ਪਰਿਵਾਰ ਸਹੀ ਨਾ ਮਿਲੇ ਜੀ ਹੈ ਫਿਰ ਤਾਂ ਬੰਦਾ ਕੀ ਜਿਉਣ ਦਾ ਤਿਰ ਗਿਆ ਤੂੰ ਤਾਂ ਬੰਦਾ ਗੁਰਦੁਆਰੇ ਡੇਰੇ ਬਹਿ ਜੇ ਜਿਹਾ ਜਿਹਾ ਜੱਗ ਤੇ ਆਇਆ ਜਿਹਾ ਜਿਹਾ ਨਾ ਆਇਆ ਇਹ ਤਾਂ ਹੈ ਜੀ ਹੋਰ ਔਖਾ ਬਹੁਤ ਹੋ ਜਾਂਦਾ ਜਦੋਂ ਰੋਟੀ ਤੱਕਦੀ ਨਾ ਹੋਵੇ ਘਰੇ ਨਾ ਇਹ ਤਾਂ ਹੈ ਆਇਓ ਬਹਿ ਜਾਓ ਜੀ ਬੈਠੋ ਜਾ ਥੋੜੀ ਜ਼ਰੂਰੀ ਗੱਲ ਕਰਨੀ ਜੀ ਤੁਹਾਡੇ ਨਾਲ ਅਸੀਂ ਜੀ ਕੀ ਗੱਲ ਆ ਪਿਆਰਿਆ ਬਸ ਤੈਨੂੰ ਪਤਾ ਤਾਂ ਹੈਗਾ ਜੀ ਪਿਆਰਾ ਉਹਦੀ ਟਿੱਬੇ ਤੇ ਪਾਣੀ ਚਾੜ ਦਿੰਦਾ ਹਾਂ ਲਾਤਾ ਆਪਾਂ ਟੁੱਲੂ ਪੰਪ ਅੱਛਾ ਲਾ ਚਾੜਦਾ ਟਿੱਬੇ ਤੇ ਪਾਣੀ ਜੀ ਫਿਰ ਤਾਂ ਵਧੀਆ ਹਾਂ ਤੇਰੇ ਮੂੰਹ ਚ ਸ਼ੱਕਰ ਕੀ ਪਿਆਰਿਆ ਮੇਰੇ ਮੁੰਡੇ ਨੇ ਪਿਆਰਾ ਬਾਲਾ ਸੋਹਣਾ ਕਹਿ ਦਿੰਦੇ ਜੀ ਤੁਸੀਂ ਹੋਰ ਹਾਂ ਜੀ ਤੇਰਾ ਨਾਂ ਹੈਗੀ ਸੋਹਣਾ ਸਲੱਖਣਾ ਪਿਆਰਾ ਮਾਂ ਨੇ ਇਹੋ ਜਿਹਾ ਸੋਹਣਾ ਤੂੰ ਜੰਮਿਆ ਪਿਆਰਾ ਨਾਂ ਹੋਰ ਇਹ ਗੱਲ ਕਰ ਕੰਮ ਕੁਮ ਦੀ ਦਾਬ ਕਰਕੇ ਇਹਦਾ ਹੋ ਗਿਆ ਜੀ ਅੱਛਾ ਮਤਲਬ ਸਿਉ ਵਰਗਾ ਪਿਆਤੀ ਸਰਦਾਰ ਭਗਵੰਤ ਕੌਰ ਜੀ ਆ ਲੈ ਰੁਪਿਆ ਉਹਦਾ ਮੇਰੇ ਪੁੱਤ ਦਾ ਹਾਂ ਮੈਂ ਕਹਿੰਦਾ ਕਬੂਤਰ ਹੈ ਤੈਨੂੰ ਕੱਢ ਲਾ ਉਹਨੂੰ ਪਾ ਲੈ ਮੈਂ ਸੱਤ ਵਾਰੀ ਨਸ਼ਕਾਰ ਹੈ ਮੇਰੇ ਪੁੱਤ ਦਾ ਰਿਸ਼ਤਾ ਹੋ ਗਿਆ ਇੱਕ ਹੋਰ ਖੜ ਜਾ ਐਂ ਕਰ ਹੱਥ ਦਬਾਓ ਲੈ ਇੱਕ ਹੋਰ ਰੁਪਿਆ ਵੇਖ ਕਾਹਦਾ ਇਹ ਮੇਰਾ ਰੁਪਿਆ ਤੁਹਾਡੇ ਭੈਣ ਦਾ ਯਾਰ ਮੈਂ ਤਾਂ ਤੇਰੀ ਭੈਣ ਨੂੰ